अस्सलामुअलैकुम, क्या हाल है आपके? कैसी हैं? ਇਹਦੀਆਂ ਇਹਨਾਂ ਚੂਚੀਆਂ ਹਰਕਤਾਂ ਦੀ ਵਜ੍ਹਾ ਤੋਂ ਮੈਨੂੰ ਕਹਿੰਦਾ ਕਿ ਅੱਜ ਤੇ ਕਨਫਰਮ ਵੀ ਹੋ ਗਿਆ ਸਾਲਾ ਬੱਚੀ ਤੇ ਖਾਲੀ ਇੰਜ ਹੱਥ ਮਾਰਨ ਨਾਲ ਲੋਂਡੇ ਦੇ ਹੱਥ ਨੂੰ ਪੀੜੋ। ਨਹੀਂ ਵੀ ਸਾਲਾ ਕਿਸ ਕਿਸਮ ਦਾ ਖੁਸਰਲ ਲੋਂਡਾ ਇਹ? ਹੰਨੋ ਹੈ ਓਏ, ਸੁੱਚਾ ਲੋੜੂ ਮੇਰੀ ਮਨ ਕੋ ਥੋੜਾ ਦੁੱਧ ਛੁੱਧ ਪੀਆ ਕਰ। ਚਰ ਸਾਲੇ ਸੂਟੇ ਦੀ ਪਦਾਇਸ਼ ਨਹੀਂ ਆਂਤ ਫਿਰ ਮੇਰੇ ਜਿੱਦੀ ਤੇਰੀ ਇੰਟਰਵਿਊ ਕੈਸੀ? ਕੀ ਕਰੂੰ ਮੈਂ, ਕੀ ਕਰੂੰ ਤੂੰ ਮੇਰੀ ਮਨ ਤੂੰ ਠੱਪੀ ਲਵਾ। ਅੱਛਾ ਵੀ ਯਾਰ, ਅੱਜ ਦੀ ਵੀਡੀਓ 'ਚ ਅਸੀਂ ਕੁਝ ਬਗੈਰਤ ਤੇ ਬਗੈਰਤੀਆਂ ਦਾ ਜਾਇਜ਼ਾ ਲਵਾਂਗੇ। ਬਗੈਰਤੀਆਂ ਜ਼ਿਆਦਾ ਨੇ ਫਿਰ ਢਿੱਲੇ ਕਰਕੇ ਬਹਿ। ਤੈਨੂੰ ਨਿਚੋੜਨਾ ਨਹੀਂ ਆ, ਬਸ ਸੁੱਕੇ ਤੇ ਮਿਲ ਮਾਈਆ। ਆਹਾ ਮਾਲ ਅੱਜ ਵਾਧੂ ਇਕੱਠਾ ਕੀਤਾ ਤੁਹਾਡੇ ਵਾਸਤੇ। ਫਰੈਂਡ ਫ੍ਰੀ ਠੋਕ ਲਵਾਂ। ਮਤਲਬ ਕੀ ਕਹਿਆ ਇਹ ਜਾ? ਵੋ ਹੈ 13 ਸਾਲ। ਉਹ ਨਹੀਂ ਇਕਰਾ ਆਂਟੀ 13 ਸਾਲਾਂ ਦੀ ਕਿਉਂ? ਮੇਰੇ ਹਿਸਾਬ ਨਾਲ ਤੇ ਅਜੇ ਛਿਲੇ, ਬਲਕਿ ਅਜੇ ਉਹਨੇ ਦੁਨੀਆ ਦਿੱਤੇ ਹੋਣਾ। ਭੈਣ ਦੀ ਸਿਰੀ 6 ਬਾਲਾਂ ਦੀ ਆਂਟੀ ਜਿਹੜੇ ਉਹਦੇ ਬੁਬਰੇ ਮੋਹ ਤੇ ਉਤੋਂ ਨੂੰ ਆਉਂਦੀ ਹੈ ਜੀ, ਉਹ 13 ਸਾਲਾਂ। ਅਸੰਭਵ। ਓਏ ਭੈਣ ਦੀ ਸਿਰੀ ਹੈ ਤੇ ਰਬੀਕਾ ਖਾਨ ਨੂੰ ਵੀ ਪਿੱਛੇ ਛੱਡ। ਚਲੋ ਉਹ ਤੇ ਫਿਰ ਵੀ ਆਪਣੇ ਆਪ ਨੂੰ 16 ਸਾਲਾਂ ਦੀ। ਇਹ ਸਾਲੀ ਫੀਨੇ ਨੱਕ ਵਾਲੀ ਉਹਨੂੰ ਉੱਕਾ ਹੀ ਛੋਟੀ ਕਰ। ਕਹਿੰਦੀ ਹੈ ਜੀ ਆ ਠੁੰਮਲ ਠੰਟੋਰੀ 13 ਸਾਲਾਂ ਦੀ। ਨਹੀਂ ਵੀ ਭੈਣ ਚੋ ਫੁੱਦੂਆਂ ਸੀ। ਅੱਛਾ ਵੀ ਸਾਡੀ ਛੱਡੋ, ਭੈਣ ਦੀ ਸਿਰੀ ਹੈ ਤਾਂ ਬੰਦਾ ਨਹੀਂ ਯਕੀਨ ਕਰ ਰਿਹਾ ਦੀ ਗੱਲ। ਚੈੱਕ ਕਰ ਲਓ ਭਾਵੇਂ। ਚੱਲ ਜੋ 13 ਸਾਲ ਕੀ ਕੌਣ 13 ਸਾਲ ਕੀ ਹੈ? ਜ਼ੈਨਬ ਕੌਣ 13 ਸਾਲ ਕੀ? ਅਭੀ ਮੇਰੇ ਖਿਆਲ ਤੇ ਪੈਦਾ ਹੋਈ ਹੈ। ਅੱਛਾ ਵੀ ਇੱਥੇ ਜ਼ੈਨਬ ਕਿਸ ਕੀ ਤਰ੍ਹਾਂ ਲੱਗ ਰਹੀ? ਲੈਜੈਂਡ ਯਕਾਂ ਦਾ ਹਿਸਾਬ ਲਾ। ਬਸ ਗਲਾਸਿਸ ਕੀ ਕਮੀ ਥੀ, ਬਾਕੀ ਸੇਮ ਸੇਮ। ਅੱਛਾ ਵੀ ਅਸੀਂ ਇੱਥੇ ਇੰਜ ਕਰਨੇ ਆ ਕਿ ਅਸੀਂ ਇਹਨੂੰ ਗਲਾਸਿਸ ਵੀ ਲਾ ਤੇ ਆਵਾਮ ਦਾ ਵੀ ਵਹਿਮ ਕੱਢ ਹੀ ਦੇ। ਠੀਕ ਹੈ, ਨਹੀਂ ਵੀ ਆਪਸ ਦੀ ਗੱਲ ਲੱਗ ਤੇ ਫੁੱਲ ਮੀਆਂ ਸਾਹਿਬ ਹੀ। ਬਸ ਆ ਪਿਛਲੇ ਕਮਰੇ ਦਾ ਹੀ ਫਰਕ ਰਹਿ ਗਿਆ। ਉੱਤੋਂ ਫਿਰ ਇਹਦਾ ਅੱਬਾ ਵੀ ਮੀਆਂ, ਮਤਲਬ ਕਿ ਮੀਆਂ ਮੀਆਂ ਪ੍ਰੋਗਰਾਮ ਹੋ ਜਾਣਾ। ਫਿਰ ਉੱਤੋਂ ਇਧਰੋਂ ਇਹਨੇ ਬੜਾ ਮੂੰਹ ਖੋਲਿਆ, ਜਿੱਦਾਂ ਇਹਨੇ ਕਸਮੇ ਮੂੰਹ ਖੋਲਿਆ ਤੇ ਮੂੰਹ 'ਚ ਤੇ ਬੰਦਾ ਕੁਛ ਵੀ ਪਾ ਦੇਵੇ, ਸਕੂਨ ਨਾਲ ਹੀ ਵੜ ਜਾਣਾ। ਉੱਤੋਂ ਫਿਰ ਭਾਈ ਸਾਹਿਬ ਤੁਸੀਂ ਇਹਨਾਂ ਡਿਜੀਟਲ ਬਗੈਰਤਾਂ ਦੀਆਂ ਡਿਮਾਂਡਾਂ ਚੈੱਕ। ਖੰਬਾ ਨਹੀਂ ਚਾਹੀਏ, ਮਖਲੂਕ ਕਿਹੜੇ ਸਿਆਰੇ ਤੋਂ ਆਈ? ਅੱਛਾ ਯਾਰ ਹੁਣ ਚੈੱਕ ਕਰੋ, ਕਿਆ ਹੋ ਗਈ 1 ਇੰਚ ਦੀ ਲੁਲੀ, ਮਤਲਬ ਉਂਗਲੀ ਇਹ ਹੋ ਗਈ, 1 ਇੰਚ ਦੀ ਉਂਗਲੀ ਇਹ ਹੋ ਗਿਆ, ਹੁਣ 6 ਇੰਚ। ਮੈਨੂੰ ਦੱਸੋ ਵੀ ਏਡਾ ਕਿਹੜਾ ਮੁੰਡਾ ਹੁੰਦਾ? ਨਹੀਂ ਵੀ ਖੋਤੀ ਦਿਓ ਬੱਚਿਓ, 6 ਇੰਚ ਦਾ ਕਿਹੜਾ ਮੁੰਡਾ ਹੁੰਦਾ? ਮੈਨੂੰ ਦੱਸੋ ਨਾ। ਓਏ ਮਰ ਜਾਓ, ਅਕਲ ਤੋਂ ਪੈਦਲ ਚੱਕੋ, ਏਡਾ ਤੇ ਜੰਮਦਾ ਬਾਲ ਕੋਈ ਨਹੀਂ ਹੁੰਦਾ। 6 ਇੰਚ ਦਾ ਸਮਾਨ ਹੁੰਦਾ, ਬਾਕੀ 6 ਇੰਚ ਦਾ ਮੁੰਡਾ ਕੋਈ ਨਹੀਂ। ਪਤਾ ਨਹੀਂ ਭਾਈ ਇਹਨਾਂ ਨੂੰ ਸਮਝਾ ਡਿਟੇਲ ਵਿੱਚ ਸ਼ਾਰਟ, ਪਰ ਇਹਨਾਂ ਨੂੰ ਅਕਲ ਕੋਈ ਨਹੀਂ। ਪਤਾ ਨਹੀਂ ਇਹ ਇਨਡਾਇਰੈਕਟਲੀ ਇਹੀ ਕਹਿਣਾ ਚਾਹ ਰਹੀਆਂ ਕਿ 6 ਇੰਚ ਦਾ ਚਾਹੀਦਾ। ਫਿਰ ਜਿਹਦਾ ਜਿਹਦਾ 6 ਇੰਚ ਦਾ ਉਹ ਪਾਈਟ ਰਾਈ ਕਰ ਸੀ, ਇਹਨਾਂ ਦੇ ਚੈਨਲ ਤੇ ਜਾ ਕੇ ਇਹਨਾਂ ਨੂੰ ਪੂਰੀ ਇਨਫੋਰਮੇਸ਼ਨ ਪ੍ਰੋਵਾਈਡ ਕਰ, ਕੀ ਪਤਾ ਗੱਲ ਬਣ। ਕੋਈ ਉਸਤਾਦ ਆ ਚੈੱਕ ਕਰੇ ਨਾ, 6.1 ਇੰਚ ਦਾ ਤੇ ਮੇਰਾ ਵੀ, ਮਤਲਬ ਮੈਂ ਵੀ ਟਰਾਈ ਕਰ ਸਕਦਾ। ਆਓ ਥੱਥੇ ਜਾ ਟਰਾਈ ਮਾਰ ਲੈ। ਇਸ ਤੋਂ ਬਾਅਦ ਫਿਰ ਭਾਈ ਸਾਹਿਬ ਅੱਜ ਕੱਲ ਇੱਕ ਨਵਾਂ ਸ਼ੋਸ਼ਾ ਚੱਲ ਰਿਹਾ ਕਿ ਕੋਈ ਇਸ਼ਾਰਾ ਆਣਾ ਹੈ, ਉਹਦੀ ਵੀ ਵੀਡੀਓ ਲੀਕ ਹੋ। ਇੱਕ ਤੇ ਭੈਣ ਦੀ ਸਿਰੀ ਆ ਲੀਕ ਵਾਲਾ ਕੰਮ ਨਹੀਂ ਜਾਣ ਛੱਡਣਾ, ਸਾਲਾ ਇੱਕ ਵੇਖ ਕੇ ਫਾਰਗ ਹੁੰਨੇ ਆ, ਆਪਣੀ ਦਿਮਾਗੀ ਟੈਨਸ਼ਨ ਖਤਮ ਕਰਨੇ ਆ। ਤੋ ਫਿਰ ਪੈਸੇ ਕੋਈ ਨਵਾਂ ਕੱਟਾ ਖੁੱਲ ਜਾ, ਭਾਈ ਜਾਨ ਫਲਾਣੀ ਦੀ ਵੀ ਲੀਕ ਹੋ, ਭੈਣ ਦੀ ਸਿਰੀ ਫਿਰ ਸਾਲਾ ਬੰਦਾ ਡਿਪਰੈਸ਼ਨ ਵਿੱਚ ਟੁਰ ਜਾਣਾ, ਹੁਣ ਇਹਦੀ ਵੀਡੀਓ ਕਿੱਥੋਂ ਲੱਭੇਗੀ? ਬੜੇ ਕੁੱਤੇ ਹੋ ਤੋ। ਉੱਤੋਂ ਫਿਰ ਭਾਈ ਸਾਹਿਬ ਮੈਨੂੰ ਪਤਾ ਲੱਗਾ ਕਿ ਅੱਜ ਕੱਲ ਲੋਕਾਂ ਨੇ ਇਸ ਕੰਮ ਨੂੰ ਕਾਰੋਬਾਰ ਬਣਾ ਲਿਆ। ਕੁਝ ਚੂਤੀਆਂ ਲੀਕਸ ਵੀਡੀਓ ਦੇ ਉੱਤੇ ਦਲਾਲੀ ਕਰ ਰਹੇ, ਸਿੰਗਲ ਪਾਰਟ 250 ਰੁਪਏ ਦਾ, ਜੇ ਦੋ ਇਕੱਠੇ ਲੋਕ ਤੇ 400 ਚ ਲੱਭ, ਜੇ ਪੂਰਾ ਪੈਕੇਜ ਲੈਣਾ ਫਿਰ 800 ਚ ਲੱਭ। ਆਫਰ ਮਹਦੂਦ ਮੁੱਦਤ ਤੱਕ, ਪੈਸੋ ਇਹਨਾਂ ਸਾਲਿਆਂ ਨੇ ਵੱਖਰੇ ਰੰਡੀ ਕੋਠਾ ਖੋਲਿਆ। ਇੱਕ ਚੀਜ਼ ਹੋਰ ਮੈਨੂੰ ਪਤਾ ਲੱਗੀ, ਮੈਂ ਕਿਹਾ ਚਲੋ ਤੁਹਾਨੂੰ ਵੀ ਦੱਸ ਦਿਆਂ, ਜਿਹੜਾ ਬੱਚਿਆਂ ਦੇ ਦਿਮਾਗ 'ਚ ਅੱਜ ਕੱਲ ਲੋਲੀਪੋਪ ਖਾਣ ਵਾਲਾ ਵਾਇਰਸ ਜਾਗ ਗਿਆ, ਭਾਈ ਸਾਹਿਬ ਕਿੱਥੋਂ ਜਾਗ ਰਿਹਾ ਵੀ ਪਤਾ ਲੱਗ ਗਿਆ। ਅੱਜ ਕੱਲ ਭਾਈ ਸਾਹਿਬ ਬੱਚਿਆਂ ਗਰੁੱਪਾਂ ਦੇ ਵਿੱਚ ਬਹਿ ਕੇ ਯਮਨ ਕਟੀਟੇ ਵਾਲੀਆਂ ਵੀਡੀਓ ਵੇਖਦੀਆਂ, ਉਹ ਵੀ ਫੁੱਲ ਐਚ ਡੀ ਕਰਕੇ। ਚੈੱਕ ਕਰੋ ਭੈਣ ਦੀ ਸਿਰੀ ਚੱਲ ਕੀ ਰਿਹਾ ਹੈ। ਹਾਂਜੀ ਭਾਈ ਸਾਹਿਬ, ਮੇਨ ਵਾਇਰਸ ਹੈ ਬੱਚੇ ਤੇ ਬੱਚੀਆਂ ਅੱਜ ਕੱਲ ਸਕੂਲਾਂ ਯੂਨੀਵਰਸਿਟੀ ਤੇ ਕਾਲਜਾਂ ਦੇ ਇਕੱਠੇ ਹੋ ਕੇ ਤੇ ਬਹਿ ਕੇ ਟੱਪਾ ਟੱਪਾ ਵਾਲੇ ਨਜ਼ਾਰੇ ਲੈਂਦੇ, ਫਿਰ ਜਿੱਥੇ ਵੀ ਇਹਨਾਂ ਨੂੰ ਕੋਈ ਸ਼ੁਰਲਾ ਜਾਂ ਸ਼ੁਰਲੀ ਟਾਏ ਚੜ੍ਹ ਜਾਂਦੇ, ਉੱਥੇ ਹੀ ਫਿਰ ਭਾਈ ਸਾਹਿਬ
ਸਮਝ ਰਹੇ ਹੋ? ਉਸ ਤੋਂ ਬਾਅਦ ਫਿਰ ਲੀਕਸਤਾਨ ਦੇ ਦੌਰ ਦੇ ਵਿੱਚ ਚਾਚੂ ਬਾਬਰ ਆਜ਼ਮ ਦੇ ਖਿਲਾਫ ਵੀ ਇੱਕ ਵੀਡੀਓ ਵਾਇਰਲ ਜਿਸ ਵੀਡੀਓ ਦੇ ਮੁਤਾਬਕ ਆਪਣਾ ਜਿਹੜਾ ਬਾਬਰ ਆ ਵੀ ਮੁੱਠਾ ਚੈੱਕ ਕਰ ਲਓ ਭਾਈ। ਬਾਬਰ ਵੀਡੀਓ ਕਾਲਸ ਵੀ ਕਰਤਾ ਥਾ ਆਪਕੋ? ਐਸੇ ਹੀ ਹੈ ਵੋ ਮੁਝੇ ਵੀਡੀਓ ਕਾਲਸ ਇਸ ਲਈ ਕਰਤਾ ਥਾ ਸਰ ਰਾਤ ਕੇ ਟਾਈਮ ਜਬ ਵੋ ਬਾਏ ਦੂਸਰੇ ਸ਼ਹਿਰੋਂ ਮੇ ਹੋਤਾ ਥਾ ਅਪਨੀ ਸਰਟੀਫਿਕੇਸ਼ਨ ਕੇ ਲਈ ਕਰਤਾ ਥਾ ਵਾਸ਼ਰੂਮ ਵਗੈਰਾ ਮੇ ਜਾ ਕਰ ਕਿ ਮੁਝੇ ਕਿਸੀ ਤਰ੍ਹਾਂ ਆਪਣਾ ਵੀਡੀਓ ਪੇ ਹੀ ਸੈਟਿਸਫਾਈ ਕਰੋ। ਤੋ ਆਪ ਕਰਤੀ ਥੀ? ਓਬਵੀਅਸਲੀ ਜਬ ਵੋ ਮੁਝੇ ਕਾਲ ਕਰਤਾ ਥਾ ਜੋ ਕਰਨਾ ਪੜਤਾ ਥਾ। ਆਪ ਦੋਨੋਂ ਕੀ ਬਾਹਰੀ ਰਜ਼ਾਮੰਦੀ ਸੇ ਇੱਕ ਚੀਜ਼ ਹੋ ਰਹੀ ਹੈ ਨਾ, ਕੋਈ ਜ਼ਬਰਦਸਤੀ ਤੋ ਨਹੀਂ ਹੈ ਨਾ ਇਸਮੇ? ਸਰ ਜ਼ਬਰਦਸਤੀ ਨਹੀਂ ਕਹਿ ਸਕਤੇ, ਲੇਕਿਨ ਯੇ ਕਹਿ ਸਕਤੇ ਹੈ ਕਿ ਅਗਲੇ ਬੰਦੇ ਕਾ ਮੌਕਫ ਕਿਆ ਥਾ ਮੁਝੇ ਲੇਕਰ, ਵੋ ਉਸੇ ਮੁਝੇ ਇਸਤੇਮਾਲ ਕਰ ਰਹਾ ਥਾ। ਮੈਂ ਅੱਜ ਇਸ ਬਾਤ ਕਾ ਬਾਰ ਬਾਰ ਯੇ ਬਾਤ ਬੋਲ ਰਹੀ ਹੈ ਕਿ ਵੋ ਮੁਝੇ ਇਸਤੇਮਾਲ ਕਿਉਂ ਕਰ ਰਹਾ ਥਾ। ਹਾਂ ਵੀ ਬਾਬਰੇ ਸੁਣਾ ਫੇਰ। ਨਹੀਂ ਮਤਲਬ ਕੀ ਤੇਰੇ ਤੇ ਯਮਨ ਕਟੀਟੀ ਵਾਲੇ ਕੇਸ ਚੱਲੇ? ਬੱਚੀ ਕਹਿੰਦੀ ਤੂੰ ਮੇਰੇ ਨਾਲ ਫੋਨ ਤੇ ਗੱਲਾਂ ਕਰਦਾ ਰਿਹਾ, ਵੀ ਥੁੱਕ ਲਾ ਲਟਰੀਨੇ ਜਾ ਕੇ ਆਪਣੇ ਆਪ ਨੂੰ ਸੈਟੀਸਫਾਈ ਕਰਦਾ ਰਿਹਾ। ਬਾਬਰੇ ਇਹ ਗੱਲਾਂ ਚੰਗੀਆਂ ਨਹੀਂ, ਐ ਤਾਂ ਇਹ ਤੇ ਤੇਰੀ ਪਰਫਾਰਮੈਂਸ ਡਿੱਗ ਗਈ। ਉਸ ਤੋਂ ਬਾਅਦ ਭਾਈ ਸਾਹਿਬ ਅੱਜ ਕੱਲ ਸਰਦੀ ਚੱਲ ਰਹੀ ਹੈ ਤੇ ਧੁੰਦਾ ਸਹੀ ਫਾਇਦਾ ਚੁੱਕਿਆ ਜਾ ਰਿਹਾ। ਅੱਡਿਆਂ ਤੇ ਕੋਠਿਆਂ ਤੇ ਪਈ ਰਾਤਾਂ ਨੂੰ ਫੁੱਲ ਰਗੜਲ ਤੱਤਾ ਪ੍ਰੋਗਰਾਮ ਫੁੱਲ ਦੀ ਭੈਣ ਚੋਂ ਸੀਖਾਂ ਗਰਮ ਕੀਤੀਆਂ ਜਾ। ਚੈੱਕ ਕਰੋ ਰੰਡੀ ਕੋਠੇ ਦੇ ਸੁਨਹਿਰੇ ਨਜ਼ਾਰੇ। ਸਕੂਨ ਚ ਹੋ ਜਾਏਗਾ। ਯੇ ਸ਼ਾਦੀਸ਼ੁਦਾ ਹੈ ਤੇਰੀ ਬੀਵੀ ਹੈ? ਜਜ਼ਬਾਤ ਤੇ ਦੂਰ ਦੀ ਗੱਲ, ਹੁਣ ਇਹਨਾਂ ਨੂੰ ਆਖੋ ਆਪਣੇ ਹਜ਼ਾਰਾਂ ਨੂੰ ਹਲਾ ਕੇ ਵੀ ਇਹਨਾਂ ਸਾਰਿਆਂ ਦੇ ਸੰਗ ਨੂੰ ਚੜ੍ਹ। ਇੱਕ ਵਿੱਚ ਕਹਿ ਰਿਹਾ ਸੀ ਕਿ ਹਮ ਮੈਰਿਟ, ਪੁਲਿਸ ਵਾਲਾ ਕੋ ਕਹਿੰਦਾ ਕਿ ਫਿਰ ਮੈਂ ਕੀ ਕਰਾਂ? ਆਹੋ ਸਾਲਿਆ ਜੀ ਮੈਰਿਟ ਹੈ ਤੇ ਘਰ ਜਾ ਕੇ ਮੰਨ ਮਰਾਜ ਇੱਥੇ ਅੰਬ ਲੈਣ। ਜੇ ਤੂੰ ਕੋਈ ਸ਼ੈ ਖਾਣੀ ਪੀਣੀ ਵੀ ਤੇ ਕੋਈ ਅੱਛੇ ਪਲੇਸ ਚ ਜਾ ਜਿੱਥੇ ਸਾਲਿਆਂ ਨੇ ਪੂਰਾ ਕੋਠਾ ਖੋਲਿਆ ਉੱਥੇ ਤੂੰ ਉਪੜਿਆ। ਅੱਛਾ ਹੁਣ ਇੱਥੇ ਮੇਨ ਗੇਮ ਪਤਾ ਕੀ ਚੱਲਣੀ ਹੈ ਨਾ, ਸਾਰਿਆਂ ਦੇ ਕੋਲੋਂ ਪੈਸੇ ਲੈ ਜਾਂਦੇ ਫਿਰ ਇਹਨਾਂ ਨੂੰ ਛੱਡ ਦਿੱਤਾ ਜਾਂਦਾ। ਜਿਹੜੇ ਕੈਫੇ ਵਾਲੇ ਹੁੰਦੇ ਨਾ ਵੀ ਸਾਲੇ ਵਿੱਚ ਰਲੇ, ਫਿਰ ਮੇਰੀ ਮਨੋਂ ਤੇ ਇਹੋ ਜਿਹਾ ਰਿਸਕ ਲੈਣ ਦੀ ਲੋੜ ਹੀ ਕੋਈ, ਕਿਉਂਕਿ ਕੰਮ ਜੋ ਕੁੱਤਾ ਹੈ ਜੇ ਇੱਕ ਵਾਰੀ ਫੜੇ ਗਏ ਨਾ ਤੇ ਬਿਸਤੀ ਬਹੁਤ, ਜੇ ਘਰ ਵਾਲਿਆਂ ਨੂੰ ਪਤਾ ਲੱਗ ਗਿਆ ਫਿਰ ਤੇ ਸਮਝੋ ਤੁਹਾਡੇ ਫੁੱਲ ਹੀ ਲੋੜੇ ਲੱਗ। ਖੈਰ ਰੰਡੇ ਤੇ ਕੋੜੇ ਲੱਗਦੇ ਹੀ ਰਹਿੰਦੇ, ਫਿਰ ਆ ਜੋ ਕੁਝ ਪੈਸੇ ਛਾਪਣ ਵਾਲੀਆਂ ਗੱਲਾਂ ਵੀ ਕਰ ਲਈ, ਚੋਦੀ ਤੇ ਫਿਰ ਚਲਦੀ ਹੋਈ ਰਹਿਣੀ। ਅੱਛਾ ਵਿਜਵਾਨ ਨੂੰ ਅੱਜ ਅਸੀਂ ਗੱਲ ਕਰਾਂਗੇ ਮੇਲ ਬੈਠ ਦੇ ਬਾਰੇ, ਜਿੱਥੋਂ ਤੁਸੀਂ ਖੁੱਲਾ ਡੁੱਲਾ ਪੈਸਾ ਛਾਪ। ਉਸ ਤੋਂ ਬਾਅਦ ਫਿਰ ਅੱਜ ਕੱਲ ਇੰਟਰਨੈਸ਼ਨਲ ਮਾਸਟਰ ਲੀਗ ਵੀ ਚੱਲ ਰਿਹਾ, ਫਿਰ ਬਾਬਾ ਜੀ ਆਪਣੀ ਫੇਵਰਟ ਟੀਮ ਨੂੰ ਸਪੋਰਟ ਕਰਨ ਦਾ ਚੰਗਾ ਮੌਕਾ, ਨਾਲ ਪੈਸੇ ਛਾਪਣ ਦਾ ਵੀ ਮੌਕਾ, ਉਹਦੇ ਨਾਲ ਨਾਲ ਬਾਬਾ ਜੀ ਤੁਸੀਂ ਇਹਦੇ ਤੇ ਲਾਈਵ ਮੈਚ ਵੀ ਵੇਖ ਸਕਦੇ ਹੋ। ਹੋਰ ਸੁਣੋ, ਇਹਨਾਂ ਦੇ ਨਾਲ ਨਾਲ ਤੁਸੀਂ ਗਿਫਟ ਵੀ ਜਿੱਤ ਸਕਦੇ, ਜਿਹਦੇ ਵਿੱਚ BMW ਕਾਰ, ਆਈਫੋਨ ਤੇ ਲੈਪਟਾਪ ਵੀ। ਉਸ ਤੋਂ ਬਾਅਦ ਬਹੁਤ ਸਾਰੀਆਂ ਗੇਮਾਂ ਵੀ ਨੇ ਇਹਦੇ ਵਿੱਚ, ਕ੍ਰੈਸ਼ ਗੇਮ ਜਿਹਦੇ ਵਿੱਚ ਜਹਾਜ਼ ਜਿੰਨਾ ਉੱਤੇ ਜਾਏਗਾ ਉਹਨੇ ਤੁਹਾਨੂੰ ਜ਼ਿਆਦਾ ਪੈਸੇ। ਫਿਰ ਅਗਰ ਤੁਸੀਂ ਮੇਰਾ ਪ੍ਰੋਮੋ ਕੋਡ ਕਾਸ਼ੀ ਯੂਜ਼ ਕਰਕੇ ਇਹਦੇ ਵਿੱਚ ਰਜਿਸਟਰ ਕਰਦੇ ਫਿਰ ਤੁਹਾਨੂੰ ਲੱਭੇਗਾ 30,000 ਦਾ ਬੋਨਸ ਤੇ ਫ੍ਰੀ ਦੇ ਸਪਿਨ। ਬਾਕੀ ਟ੍ਰਾਂਜੈਕਸ਼ਨ ਲਈ ਤੁਸੀਂ ਈਜ਼ੀ ਪੈਸਾ ਬੈਂਕ ਸਾਦਾ ਪੇ ਕੁਝ ਵੀ ਯੂਜ਼ ਕਰ ਸਕਦੇ, ਫਿਰ ਥੱਲੇ ਕਮੈਂਟ ਦੇ ਵਿੱਚ ਵੀ ਲਿੰਕ ਪਿਨ ਕੀਤਾ ਤੁਸੀਂ ਗੂਗਲ ਤੇ ਵੀ ਜਾ ਕੇ ਸਰਚ ਕਰ ਸਕਦੇ ਹੋ ਮੇਲ ਬੈਂਕ, ਤੇ ਮੇਰੇ ਪ੍ਰੋਮੋ ਕੋਡ ਕਾਸ਼ੀ ਦੇ ਨਾਲ ਉਹਦੇ ਵਿੱਚ ਰਜਿਸਟਰ ਕਰ ਲਿਆ ਤੇ ਪੂਰੇ ਸਵਾਦ ਲਿਆ।
ਚੈੱਕ ਕਰੋ ਵਰਜੋ, ਚੈੱਕ ਕਰੋ ਯਾਰੀ, ਚੈੱਕ ਇਹਨੂੰ ਕਹਿੰਦੇ ਜੇ ਸੱਚਾ ਤੇ ਪੱਕਾ। ਭਾਈ ਸਾਹਿਬ ਆਪ ਤੇ ਚਲੋ ਬੈਲੀ ਮੁਜਰਿਆਂ ਦੇ ਚਸਕੇ ਲੈ ਹੀ ਰਿਹਾ, ਪਰ ਆਪਣੇ ਨਾਲ ਨਾਲ ਉਹਨੇ ਆਪਣੇ ਬੇਲੀ ਨੂੰ ਵੀ ਕਾਲ ਮਿਲਾਈ, ਉਹ ਵੀ ਵੀਡੀਓ ਕਿਆ ਲੈ ਭਾਈ ਤੂੰ ਵੀ ਮਜ਼ੇ ਲੈ। ਇੱਕ ਪਾਸੇ ਮੇਰੇ ਬੇਲੀ ਨੇ ਸਾਲੇ ਗਾਣਾ, ਅਗਲੇ ਦਿਨ ਇੱਕ ਚੀਤੀਆ ਮੈਨੂੰ ਕਹਿੰਦਾ ਕਿ ਯਾਰ ਮੈਂ ਆਪਣੀ ਮਸ਼ੂਕ ਨੂੰ ਜੱਫੀ ਲਾ, ਕੋਈ ਜਗ੍ਹਾ ਮੈਂ ਉਹਨੂੰ ਕਿਹਾ ਕਿ ਯਾਰ ਮਸਲਾ ਕੋਈ ਨੀ, ਜਗ੍ਹਾ ਦਾ ਤੇ ਰੇਂਜ ਹੋ ਜਾਏਗਾ, ਲੇਕਿਨ ਪਹਿਲੀ ਜੱਫੀ ਮੇਰੀ ਸਾਲਾ ਨਾਲ ਹੀ ਰੋਣ ਲੱਗ ਗਿਆ। ਉੱਤੋਂ ਫਿਰ ਸੁੱਚਲ ਗਾਂਡੂ ਮੈਨੂੰ ਕਹਿੰਦਾ ਨਹੀਂ ਮੈਂ ਉਹਨੂੰ ਕਹਾਂਗਾ ਕਿ ਆਪਣੇ ਨਾਲ ਇੱਕ ਸਹੇਲੀ ਨੂੰ ਵੀ ਲੈ। ਮੈਂ ਕਿਹਾ ਨਹੀਂ ਪੁੱਤਰ ਇੰਜ ਨਹੀਂ ਉਹ ਚੱਲਣਾ, ਮੈਂ ਤੇਰੇ ਵਾਲੀ ਨੂੰ ਜੱਫੀ ਲਾ। ਜੇ ਤੇ ਮਨਜ਼ੂਰੀ ਤੇ ਠੀਕ, ਜੋ ਚੂਤੀਆ ਇਨਸਾਨ ਕਹਿੰਦਾ ਕਿ ਨਹੀਂ ਇੰਜ, ਬੰਦਾ ਪੁੱਛੇ ਵੜ ਜੇ ਸੜ ਤੋਂ ਅੱਗੇ ਹੋ ਗਈ ਉਹ ਤੇ। ਉੱਤੋਂ ਫਿਰ ਇੱਕ ਹੋਰ ਹਾਨੀਕਾਰਕ ਸ਼ੈ ਸੁਣੋ, ਆ ਜਿਹੜੇ ਬੀਟੀਐਸ ਦੇ ਸੁੱਚਲ ਟੱਟੇ, ਆ ਜਿਹੜੀਆਂ ਚੜੇਲਾ ਬੀਟੀਐਸ ਦੀਆਂ ਆਸ਼ਕਾਂ, ਸਾਲੀਆਂ ਕਿਸੇ ਖੋਤੀ ਮਾਂ ਦੀਆਂ ਬੱਚੀਆਂ। ਭਾਈ ਸਾਹਿਬ ਬੀਟੀਐਸ ਦੀਆਂ ਖੁਸਰਿਆਂ ਪਿੱਛੇ ਨੀਆਂ ਕੁ ਚੱਲੀਆਂ ਹੋਈਆਂ ਪਈਆਂ, ਚੈੱਕ ਕਰੋ ਬੀਟੀਐਸ ਦੀਆਂ ਫੋਟੋਆਂ ਦੇ ਪਿਸ਼ਾਬ ਤੱਕ ਵੀ ਜਾ ਰਹੀਆਂ ਕੁੜੀਆਂ ਦੇ ਵਿੱਚੋਂ, ਜਿਹੜੀਆਂ ਜ਼ਿਆਦਾਤਰ ਕੁੜੀਆਂ ਨੇ ਉਹ ਇੰਡੀਆ ਪਿਸ਼ਾਬ ਵੀ ਕਿੱਥੇ ਜਾ ਕੇ ਪੀ ਰਹੀਆਂ ਨੇ, ਕੋਰੀਆ ਦੇ ਵਿੱਚ ਜਾ ਕੇ ਪੈਂਦੀ ਸੀ। One Indian girl, three Korean boys. Chukku pi rahe bhai. Mala itna craze level. ਓਏ ਮਰ ਜਾਓ, ਕਿਹੜੇ ਹਲਕੇ ਕੁੱਤੇ ਨੇ ਤੁਹਾਨੂੰ ਵੜ ਛੱਡਿਆ। ਓਏ ਭਾਈ ਇਹ ਸੀਨ ਕੀ ਹੈ, ਮਤਲਬ ਇਹ ਕਿਵੇਂ ਦੀ ਆਵਾਜ਼, ਸਾਲਾ ਮੇਰੀ ਤੇ ਸਮਝ ਦੀ ਬਾਤ, ਕੋਈ ਬੰਦਾ ਐਡੀ ਵੀ ਭੈਣ ਜੀ ਕੀ ਕਿਵੇਂ ਲਾ ਸਕਦਾ। ਬੋਰਡ ਕਿਸੇ ਦਿਖਾ ਰਹੇ ਹੋ, ਕਿਆ ਹੋ ਗਿਆ ਮੈਮ? ਤੁਮ ਜਿਮ ਵਾਲੇ ਜੈਸੇ ਛੋਟੇ ਹੋ ਕੇ ਚਲਤੇ ਨਾ, ਤੁਹਾਡੇ ਨੀਚੇ ਕਾ ਸਾਮਾਨ ਬਹੁਤ ਛੋਟੇ ਹੋਤਾ ਹੈ। ਮੈਂ ਆਪਣੇ ਅਜਮਾਇਆ ਜਾ ਕੇ ਜਿਮ ਵਾਲੇ ਕੋ, ਹਾਂ ਮੈਨੇ ਬਹੁਤ ਅਜਮਾ ਕੇ ਦੇਖਾ ਹੈ, ਹਰ ਕਿਸੀ ਕਾ ਛੋਟਾ ਨਹੀਂ ਹੋਤਾ। ਮੈਨੂੰ ਪਤਾ ਹੈ ਸਭ ਜਿਮ ਵਾਲੇ ਕਾ ਛੋਟਾ ਹੋਤਾ ਹੈ। ਭਾਈ ਸਰਜੀਲੀ ਖੁਸਰੀ ਤੇ ਪੈਨ ਟਾਂਕੇ ਰਹਾ, ਫਿਰ ਜਿਮ ਵਾਲੇ ਦੱਸੋ ਨੇ, ਮਤਲਬ ਬਾਕੀ ਹੈ ਜੇ ਤੇ ਭਾਈ ਇੰਜ ਦੀ ਗੇਮ ਹੈ, ਫਿਰ ਅਸੀਂ ਜਿਮ ਤੋਂ ਬਗੈਰ ਹੀ ਠੀਕ, ਚਲੋ ਕਮ ਸੇ ਕਮ ਹਥਿਆਰ ਤੇ ਪੂਰਾ। ਬਾਕੀ ਅਗਰ ਬਾਕੀ ਇੰਜ ਦਾ ਸੀਨ ਹੈ ਫਿਰ ਥੱਲੇ ਕਮੈਂਟ ਕਰਕੇ ਤੇ ਕਲੀਅਰ ਕਰ, ਬਾਕੀ ਇਹ ਠਿੱਬਲ ਖੁਸਰਾ ਅਖੀਰ ਕਰ ਗਿਆ। ਜੋ ਵੀ ਇਸ ਮਾਈਕ ਮੇ ਤੁਮ ਬੋਲੋਗੇ ਵੋ ਮੈਂ ਤੁਮੇ ਲਾ ਕੇ ਦੂੰਗਾ। ਮੁਸਕਾਨ ਕਹਾਂ ਥਾ ਜਵਾਨ ਲੋਨਿਆਂ ਨੂੰ ਠੋਕਣ ਵਾਸਤੇ ਠੁੰਮੀ ਚਾਹੀਦੀ, ਜਿਨ੍ਹਾਂ ਦਾ ਖਲੋਂਦਾ ਕੋਈ ਨੀ, ਉਹਨਾਂ ਨੂੰ ਆਪਣੀਆਂ ਮਸ਼ੂਕਾਂ ਦੇ ਹੱਥ ਚਾਹੀਦੇ, ਇਹਨਾਂ ਦੋਵਾਂ ਗੋਰੂਆਂ ਨੂੰ ਮੁਸਕਾਨ ਚਾਹੀਦੀ। ਫਿਰ ਸਾਨੂੰ ਤੁਸੀਂ ਉਂਝ ਹੀ ਮਾਰ ਨਹੀਂ, ਮਤਲਬ ਸਾਡਾ ਤਾਂ ਫਿਰ ਇੱਥੇ ਕੰਮ ਹੀ ਕੋਈ, ਅਸੀਂ ਸਾਰੇ ਇੱਥੇ ਭੈਣ ਦੀ ਸ੍ਰੀ ਬਾਬਰ ਆਜ਼ਮ ਦੀ ਤਰ੍ਹਾਂ ਹੱਥੀ ਕੁੱਟਣ ਆਏ ਆ ਨਾ। ਕੋਈ ਨੀ ਪਰੇਸ਼ਾਨ ਨਹੀਂ ਹੋਣਾ, ਬਾਬਰਾ ਵੀ ਤੁਹਾਡੇ ਨਾਲ। ਉਸ ਤੋਂ ਬਾਅਦ ਫਿਰ ਆਪਣੇ ਮੁਲਕ ਦੇ ਲਾਤ ਇੱਡੇ ਕੁ ਮਾੜੇ ਹੋ ਗਏ, ਸਾਡੇ ਮੁਲਕ ਦੇ ਚੋਰਾਂ ਨੂੰ ਚੋਰੀ ਕਰਨ ਵਾਸਤੇ ਪੈਸੇ ਹੀ ਕੋ ਨਹੀਂ ਲਾ। ਉਹ ਭਾਈ ਸਾਹਿਬ ਭੈਣ ਦੀ ਸੀ, ਡਿਲੀਵਰੀ ਬੋਆਇਜ਼ ਦੇ ਪੀਜ਼ੇ ਚੋਰੀ ਕਰ, ਉਹ ਵੀ ਸਾਲਾ ਗਨ ਪੁਆਇੰਟ। ਔਰ ਫੈਸਲਾਬਾਦ ਮੇ ਡਾਕੂ ਨੇ ਪਿੱਜ਼ਾ ਡਿਲੀਵਰੀ ਬੋਆਏ ਕੋ ਲੂਟ ਲਿਆ, ਮੋਟਰਸਾਈਕਲ ਸਵਾਰ ਡਾਕੂ ਅਸਲਹੇ ਕੇ ਜ਼ੋਰ ਪਰ ਦੋ ਪਿੱਜ਼ੇ ਛੀਨ ਕਰ ਫਰਾਰ ਹੋ ਗਏ। ਪੁਲਿਸ ਨੇ ਪਿੱਜ਼ਾ ਛੀਨਣ ਕਾ ਮੁਕਦਮਾ ਦਰਜ ਕਰਕੇ ਮੁਲਜ਼ਮਾਨ ਕੀ ਤਲਾਸ਼ ਸ਼ੁਰੂ ਕਰ ਦੀ ਹੈ। ਹਾਂਜੀ ਭਾਈ ਸਾਹਿਬ ਇੱਡੇ ਕੁ ਮਾੜੇ ਹਾਲਾਤ ਆ ਗਏ ਨੇ ਕਿ ਪਿੱਜ਼ੇ ਵੀ ਚੋਰੀ ਕਰਨੇ ਪਏ, ਮੈਨੂੰ ਲੱਗਦਾ ਕਿ ਚੋਰਾਂ ਵਿਚਾਰਿਆਂ ਨੂੰ ਭੁੱਖ ਬੜੀ ਲੱਗੀ। ਉਹਨਾਂ ਨੇ ਕਿਹਾ ਚਲੋ ਹੋਰ ਕੁਝ ਤੇ ਹੱਥ ਚੜਨਾ ਕੋਈ, ਚਲੋ ਪਿੱਜ਼ੇ ਹੀ ਸਹੀ। ਹੁਣ ਤੁਸੀਂ ਸਾਰੇ ਵੀ ਇੱਕ ਇੱਕ ਪਿੱਜ਼ਾ ਆਰਡਰ ਕਰੋ ਤੇ ਖਾ ਮਾਰ ਕੇ ਤੇ ਸੋ ਜਾਓ। ਮਿਲਾਂਗੇ ਫਿਰ ਅਗਲੀ ਕਿਸੇ ਵੀਡੀਓ ਦੇ ਵਿੱਚ, ਉਹ ਵੀ ਜਲਦੀ। ਉਦੋਂ ਤੱਕ ਫਿਰ ਬਾਏ, ਨਾਲੇ ਹਾਂ ਸਬਸਕ੍ਰਾਈਬ ਕਰਦੇ ਜਾਇਆ ਜੀ।